ਤੁਸੀਂ ਦੇਖ ਰਹੇ ਹੋ ਵਾਇਸ ਆਫ ਪੰਜਾਬ ਟੀਵੀ ਆਵਾਜ਼ ਤੁਹਾਡੀ ਕਲਮ ਸਾਡੀ। ਅੰਮ੍ਰਿਤਸਰ ਵਿੱਚ ਉਦੋਂ ਤਣਾਅਪੂਰਕ ਮਾਹੌਲ ਬਣ ਗਿਆ ਜਦੋਂ ਅੰਮ੍ਰਿਤਸਰ ਵਿੱਚ ਜਗਦੀਸ਼ ਟਾਈਡਲਰ ਦੇ ਜਨਮ ਦਿਨ ਦੀ ਵਧਾਈ ਦੇ ਪੋਸਟਰ ਲਗਾਏ ਗਏ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਵੱਲੋਂ ਇਸ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਪੋਸਟਰ ਕਾਂਗਰਸੀ ਆਗੂ ਕਰਮਜੀਤ ਸਿੰਘ ਗਿੱਲ ਵੱਲੋਂ ਲਗਾਏ ਗਏ ਸਨ। ਇਸ ਦਾ ਵਿਰੋਧ ਸਿੱਖ ਜਥੇਬੰਦੀਆਂ ਵੱਲੋਂ ਕੀਤਾ ਗਿਆ। ਇਸ ਮੌਕੇ ਜੱਥਾ ਸਿਲਤ ਖਾਲਸਾ ਵੱਲੋਂ ਜਗਦੀਸ਼ ਟਾਈਡਲਰ ਦਾ ਬੈਨਰ ਸੜਕ ਤੇ ਸੁੱਟ ਕੇ ਅਤੇ ਕਾਰ ਦੇ ਪਿੱਛੇ ਬੰਨ ਕੇ ਸੜਕ ਤੇ ਘੁਮਾਇਆ ਗਿਆ। ਉਸਦੀ ਫੋਟੋ ਤੇ ਜੁੱਤੀਆਂ ਵੀ ਮਾਰੀਆਂ ਗਈਆਂ ਅਤੇ ਉਸਦੇ ਮੂੰਹ ਤੇ ਕਾਲਖ ਵੀ ਪੋਤੀ ਗਈ। ਇਸ ਦੌਰਾਨ ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਕਰਮਜੀਤ ਸਿੰਘ ਗਿੱਲ ਦੇ ਖਿਲਾਫ ਕਾਨੂੰਨ ਦੇ ਹਿਸਾਬ ਨਾਲ ਬਣਦੀ ਕਾਰਵਾਈ ਵੀ ਕਰਵਾਈ ਜਾਵੇਗੀ ਅਤੇ ਹੋ ਸਕਿਆ ਤਾਂ ਇਸ ਨੂੰ ਪੰਥ ਤੋਂ ਛੇਕਣ ਦੇ ਲਈ ਅਕਾਲ ਤਖ਼ਤ ਸਾਹਿਬ ਜੀ ਦੇ ਜਥੇਦਾਰ ਦੇ ਅੱਗੇ ਲਿਖਤੀ ਸ਼ਿਕਾਇਤ ਦਿੱਤੀ ਜਾਏ। ਤੁਹਾਨੂੰ ਦੱਸ ਦਈਏ ਕਿ ਜਗਦੀਸ਼ ਟਾਈਡਲਰ ਅੰਮ੍ਰਿਤਸਰ ਵਿੱਚ 1984 ਦੇ ਕਤਲੇਆਮ 'ਚ ਮੁੱਖ ਦੋਸ਼ੀ ਮੰਨੇ ਜਾ ਰਹੇ ਹਨ। ਸਾਨੂੰ ਪਤਾ ਲੱਗਾ ਸੀਗਾ ਕਿ ਇੱਥੇ ਇੱਕ ਸਿੱਖਾਂ ਦੇ ਕਾਤਲ ਉਸ ਕੁੱਤੇ ਦੀਆਂ ਜਿਹੜੀਆਂ ਫਲੈਕਸਾਂ ਬਣਾ ਕੇ ਲਾਈਆਂ ਗਈਆਂ ਨੇ ਜਨਮਦਿਨ ਦੀਆਂ ਵਧਾਈਆਂ ਦੇਣ ਦੇ ਵਾਸਤੇ, ਜਿਸ ਕੁੱਤੇ ਨੇ ਸਿੱਖ ਕੌਮ ਨੂੰ, ਸਿੱਖ ਕੌਮ ਦੀ ਨੌਜਵਾਨੀ ਨੂੰ ਬਹੁਤ ਵੱਡੇ ਪੱਧਰ ਦੇ ਘੋ ਘੋ ਕੇ ਮਾਰਿਆ ਸੀ। ਇਹਦੀ ਰਹਿਨੁਮਾਈ ਹੇਠ ਸਭ ਕੁਝ ਹੋਇਆ। ਸਿੱਖਾਂ ਦੀਆਂ ਬੱਚੀਆਂ ਦੇ ਬਲਾਤਕਾਰ, ਗਲਾਂ 'ਚ ਟਾਇਰ ਪਾ ਕੇ ਛੋਟੇ ਛੋਟੇ ਬੱਚਿਆਂ ਨੂੰ ਢਿੱਡਾਂ ਦੇ ਵਿੱਚ ਮਾਰਿਆ ਗਿਆ। ਇਸ ਕਰਮਗਿੱਲ ਨਾਂ ਦੇ ਜੁੱਤੀ ਚੱਟ ਕੁੱਤੇ ਨੇ ਉਸ ਕੁੱਤੇ ਦਾ ਫਲੈਕਸ ਲਾ ਕੇ ਸਾਡੇ ਹਿੱਕ 'ਤੇ ਦੀਵਾ ਬਲਣ ਦੀ ਕੋਸ਼ਿਸ਼ ਕੀਤੀ ਆ, ਪਰ ਅਸੀਂ ਇਹ ਦੀਵਾ ਨਹੀਂ ਬਲਣ ਦਿਆਂਗੇ। ਇਹੋ ਜਿਹੇ ਕੰਜਰਾਂ ਦੇ ਫਲੈਕਸ ਲਾਉਣੇ ਤਾਂ ਬੜੀ ਦੂਰ ਦੀ ਗੱਲ ਹੈ, ਅਸੀਂ ਇੱਥੇ ਪੈਰ ਨਹੀਂ ਪਾਉਣ ਦਿਆਂਗੇ ਪੰਜਾਬ ਦੇ ਵਿੱਚ, ਜਿੰਨਾ ਚਿਰ ਗੁਰੂ ਸਾਹਿਬ ਦੀ ਕਿਰਪਾ ਨਾਲ ਖਾਲਸਾ ਜਿਉਂਦਾ, ਜ਼ਮੀਰ ਜਾਗਦੀ ਆ ਖਾਲਸਾ ਸਿਧਾਂਤਕ ਤੌਰ 'ਤੇ ਜਿਉਂਦਾ। ਜੇ ਸੋਚਣ ਵੀ ਖਾਲਸਾ ਸੁੱਤਾ ਜਾਂ ਖਾਲਸਾ ਮਰ ਗਿਆ, ਨਹੀਂ, ਹਾਂ ਅਸੀਂ ਕਾਨੂੰਨ ਦੇ ਪਹਿਰੇ ਚੱਲਦੇ ਹਾਂ, ਅਸੀਂ ਕਿਸੇ ਨਾਲ ਵਾਧਾ ਨਹੀਂ ਕਰਦੇ, ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜੀ ਇਹ ਡਾਂਗ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਆ, ਅਸੀਂ ਡੰਗਰ ਮੋੜ ਨੂੰ ਰੱਖੀ ਆ, ਇਹ ਡਾਂਗ ਇਹੋ ਜਿਹੇ ਦੇ ਵਾਸਤੇ ਰੱਖੀ ਆ ਅਤੇ ਜਿੱਥੇ ਲੋੜ ਪਊ ਅਸੀਂ ਡਾਂਗ ਵਾਹਵਾਂਗੇ ਜ਼ਰੂਰ। ਪੰਥ 'ਚੋਂ ਛੇਕਣ ਦੀ ਵੀ ਕੋਈ ਗੱਲ? ਬਿਲਕੁਲ ਬਿਲਕੁਲ, ਇਹਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਅਸੀਂ ਇਹੋ ਜਿਹੇ ਬੰਦੇ ਨੂੰ ਪੰਥ 'ਚੋਂ ਛਕਾਇਆ ਜਾਊਗਾ ਅਤੇ ਕਾਨੂੰਨੀ ਇੱਥੇ ਜਿਹੜੀ ਕਾਰਵਾਈ ਹੁਣੇ ਕਰਾ ਕੇ ਅਸੀਂ ਜਾਵਾਂਗੇ। ਠੀਕ ਹੈ। ਦਾਸ ਜਥਾ ਸਿਰਲਤ ਖਾਲਸਾ ਦੇ ਮੁੱਖ ਸੇਵਾਦਾਰ ਭਾਈ ਪਰਮਜੀਤ ਸਿੰਘ ਅਕਾਲੀ, ਭਾਈ ਚਰਨਜੀਤ ਸਿੰਘ 21 ਮੈਂਬਰੀ ਕਮੇਟੀ ਦੇ ਰਿਸੀਵਰ ਆ ਵੀਰ ਗੁਰਦੁਆਰਾ ਅਕਾਲੀ ਸਾਹਿਬ ਤੋਂ, ਭਾਈ ਚਰਨਜੀਤ ਸਿੰਘ ਮੈਨੇਜਰ, ਭਾਈ ਜਵਰਾਜ ਸਿੰਘ, ਭਾਈ ਰਾਜਵੀਰ ਸਿੰਘ, ਇਹ ਸਾਰੇ ਹੀ ਵੀਰ ਜਿੰਨੇ ਵੀ ਹੋਰ ਵੀ ਸੰਗਤਾਂ ਆ ਰਹੀਆਂ, ਇਹ ਸਾਰੇ ਹੀ ਨਾਲ ਇਕੱਤਰ ਹੋ ਕੇ ਜਦੋਂ ਦਾ ਸਾਨੂੰ ਪਤਾ ਲੱਗਾ ਫੋਟੋ ਇਹ ਲਾਈ ਆ, ਇਹ ਬੰਦੇ ਨੇ ਜਿਹੜੀ ਕਰਤੂਤ ਕੀਤੀ ਆ, ਕਰਮਜੀਤ ਸਿੰਘ ਗਿੱਲ ਆ ਕੋਈ, ਅਜੇ ਤੱਕ ਸਾਨੂੰ ਉਹਦਾ ਨਾ ਕੋਈ ਫੋਨ ਨੰਬਰ ਮਿਲਿਆ ਅਤੇ ਨਾ ਉਸ ਬੰਦੇ ਦਾ ਸਾਨੂੰ ਪਤਾ ਹੀ ਲੱਗਾ। ਅਤੇ ਇਸ ਬੰਦੇ ਨੇ ਵੇਖੋ ਕਿਹੜੇ ਬੰਦੇ ਦੀ ਲਿਆ ਕੇ ਕਿਹੜੇ ਬੰਦੇ ਨੂੰ ਪ੍ਰਮੋਟ ਕਰਨ ਡਿਆ, ਜਿਹਨੇ ਸਿੱਖ ਕੌਮ ਨਾਲ ਰੱਜ ਕੇ ਘਾਣ ਕੀਤਾ ਦਿੱਲੀ ਦੇ ਵਿੱਚ, 84 ਦੇ ਵਿੱਚ ਜਿਹੜੇ ਨਿੱਕੇ ਨਿੱਕੇ ਬੱਚੇ ਕੁੱਖਾਂ ਦੇ ਵਿੱਚ ਵੀ ਸਾਡੇ ਮਾਰੇ, ਜਿਹੜੇ ਇਹਨੇ ਧੀਆਂ ਭੈਣਾਂ ਨੂੰ ਨੰਗਿਆਂ ਕਰ ਕਰ ਗਲੀਆਂ ਦੇ ਵਿੱਚ ਭਜਾਇਆ, ਟਾਇਰ ਪਾ ਪਾ ਸਾਡੇ ਵੀਰ, ਸਾਡੀਆਂ ਭੈਣਾਂ, ਸਾਡੇ ਪਿਓ ਜਿਹੜੇ ਆ ਇਹਨੇ ਸਾੜੇ, ਅਤੇ ਉਸ ਬੰਦੇ ਨੂੰ ਪ੍ਰਮੋਟ ਕਰਨ ਲਈ ਇਹਨੇ ਲਿਆ ਕੇ ਸਾਡੇ ਚੁਰਾਹੇ ਦੇ ਵਿੱਚ ਗੁਰੂ ਨਾਨਕ ਹੋਸਪਿਟਲ ਦੇ ਅਗਲੇ ਬੰਨੇ ਤੁੰਗਾਂ ਵਾਲਾ ਬਾਜ਼ਾਰ ਆ ਜਿਹੜਾ, ਉੱਥੇ ਲਿਆ ਕੇ ਇਸ ਬੰਦੇ ਦੀ ਫੋਟੋ ਲਾ ਕੇ ਅਤੇ ਇਹਨੂੰ ਵਧਾਈਆਂ ਦੇਣ ਡਿਆ। ਚੰਦ ਛਿੱਲਣਾ ਦੇ ਇਹ ਬੰਦੇ ਜਿਹੜੇ ਆ, ਇਹ ਔਕਾਤ ਇਹਨਾਂ ਦੀ ਚੰਦ ਛਿੱਲਣਾ ਦਾ ਮਤਲਬ ਹੁੰਦਾ ਵਾ ਵੀ ਇਹ ਕੋਈ ਨਾ ਕੋਈ ਅਹੁਦਾ ਜਾਂ ਕੋਈ ਨਾ ਕੋਈ ਤਲਵੇ ਚੱਟਣ ਵਾਲਾ ਬੰਦਾ ਹੋਣਾ ਵਾ, ਜਾਂ ਇਹ ਬੰਦਾ ਕੋਈ ਕੁਰਸੀ ਦੇ ਕਰਕੇ ਇਹ ਬੰਦੇ ਨੇ ਇਹ ਕਰਤੂਤ ਕੀਤੀ, ਪਰ ਇਹ ਬੰਦੇ ਨੂੰ ਇਹ ਨਾ ਪਤਾ ਲੱਗਾ ਵੀ ਇਹਦੇ ਥਾਂ ਮੇਰੀ ਧੀ ਹੁੰਦੀ, ਮੇਰੀ ਭੈਣ ਹੁੰਦੀ, ਮੇਰੀ ਮਾਂ ਹੁੰਦੀ, ਮੇਰਾ ਪਿਓ ਹੁੰਦਾ, ਮੇਰਾ ਬੱਚਾ ਹੁੰਦਾ, ਅਤੇ ਮੇਰੀ ਭੈਣ ਦੇ ਕੁੱਖ ਦੇ ਵਿੱਚ ਬੱਚਾ ਮਾਰਿਆ ਹੁੰਦਾ ਇਹਨੇ, ਅਤੇ ਅੱਜ ਇਸ ਬੰਦੇ ਨੂੰ ਅਸੀਂ ਪ੍ਰਮੋਟ ਕਰਦੇ। ਇਹੋ ਹੀ ਕਰਤੂਤਾਂ ਇਹਨਾਂ ਬੰਦਿਆਂ ਦੀਆਂ, ਇਹ ਸਿੱਖ ਨੂੰ ਸਿੱਖ ਨਾ ਮਾਰੇ, ਸਿੱਖ ਕੌਮ ਕਦੀ ਨਾ ਹਾਰੇ, ਇਹਨਾਂ ਬੰਦਿਆਂ ਦੇ ਕਰਕੇ ਸਾਡੀ ਸਿੱਖ ਕੌਮ ਦਾ ਸਿਰ ਨੀਵਾਂ ਹੋ ਜਾਂਦਾ ਕਿ ਜਿਹੜੇ ਯੋਧੇ ਆ, ਜਿਹੜੇ ਯੋਧੇ ਨੇ ਲੜੇ ਆ, ਉਹਨਾਂ ਦੀਆਂ ਤਾਂ ਵੱਖਰੀਆਂ ਗੱਲਾਂ, ਜਿਹੜੇ ਇਹਨਾਂ ਪਿੱਠ ਪਿੱਛੇ ਛੁਰੇ ਮਾਰੇ ਆ, ਇਹਦੇ ਕਰਕੇ ਵੀ ਸਾਡੀ ਕੌਮ ਨੂੰ ਬੜੀ ਠੇਸ ਪਹੁੰਚਦੀ ਹੈ। ਅਕਾਲ ਤਖ਼ਤ ਸਾਹਿਬ ਤੇ ਦਰਖਾਸਤ ਦਿੱਤੀ ਜਾਏਗੀ ਇਹਦੇ ਸੰਬੰਧੀ? ਅਕਾਲ ਤਖ਼ਤ ਦੇ ਦਰਖਾਸਤ ਦੀ ਤਾਂ ਕੋਈ ਲੋੜ ਹੀ ਨਹੀਂ ਪੈਣੀ, ਕਿਉਂਕਿ ਅਸੀਂ ਇਹ ਜਿਹੜਾ ਫੈਸਲਾ ਅਕਾਲ ਤਖ਼ਤ ਤੱਕ ਤਾਂ ਜਾਣ ਹੀ ਨਹੀਂ ਦੇਣਾ, ਅਸੀਂ ਹੁਣੇ ਹੀ ਇਹਨੂੰ ਨਿਬੇੜ ਕੇ ਜਾਣਾ ਅਤੇ ਇਸ ਬੰਦੇ ਨੂੰ ਰੋਲ ਕੇ ਜਾਣਾ, ਅਸੀਂ ਇੱਥੇ ਜਿਹੜਾ ਕਰਮਜੀਤ ਸਿੰਘ ਗਿੱਲ ਆ ਇਹਨੂੰ 295 ਦਾ ਪਰਚਾ ਮੌਕੇ ਦੇ ਹੁਣ ਕਰਾ ਕੇ ਜਾਣਾ। ਅਕਾਲ ਤਖ਼ਤ ਐਡੇ ਉੱਚੇ ਸਥਾਨ 'ਤੇ ਜਾਣ ਦੀ ਤਾਂ ਸਾਨੂੰ ਅਜੇ ਲੋੜ ਹੀ ਨਹੀਂ ਨਿੱਕੇ ਮੋਟੇ ਕੰਮਾਂ ਦੀ। ਉਧਰ ਹੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹਾਂਜੀ ਸਰ, ਜਿਹੜੇ ਬੋਰਡ ਲੱਗੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਜਿਹੜੇ ਜਗਦੀਸ਼ ਟਾਈਟਲਰ ਤੇ ਬੋਰਡ ਲੱਗੇ? ਹਾਂ ਠੀਕ ਹੈ ਜੀ, ਦਿਲਬਾਗ ਸਿੰਘ ਤੇ ਪਰਮਜੀਤ ਸਿੰਘ ਕਾਲੀ ਵੱਲੋਂ ਜਿਹੜੀ ਦਰਖਾਸਤ ਥਾਣੇ ਪਹੁੰਚ ਗਈ ਹੈ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਜਲਦੀ ਤੋਂ ਜਲਦੀ। ਠੀਕ, ਪਤਾ ਲੱਗਾ ਕਰਮਗਿੱਲ ਕੌਣ ਹੈਗਾ? ਨਹੀਂ, ਅਜੇ ਕਰ ਰਹੇ ਇਨਵੈਸਟੀਗੇਸ਼ਨ, ਤੇ ਇਸ ਸੰਬੰਧ ਦੇ ਵਿੱਚ ਸੀਨੀਅਰ ਅਫਸਰਾਂ ਨੂੰ ਬੁਲਾਇਆ ਗਿਆ ਵਾ, ਸਾਰੇ ਆਉਂਦੇ ਫਿਰ ਅਫਸਰ ਨਾਲ। ਜਥੇਬੰਦੀਆਂ ਨੇ ਪੁਲਿਸ ਨੂੰ ਅਪਰੋਚ ਕੀਤੀ ਸੀ ਜਾਂ ਬੋਰਡ ਆਪੇ ਲਹਾਇਆ? ਨਾਲ ਗਈ ਪੁਲਿਸ ਵੀ ਤੇ ਲਾ ਕੇ ਤੇ ਲਾਏ ਨੇ। ਕਿੱਥੇ ਲੈ ਕੇ ਆਏ ਹੋ? ਥਾਣੇ ਕੀ ਹੁਣ ਕਾਰਵਾਈ ਕਰ ਰਹੇ ਹੋ? ਬਸ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਦਿੰਦੇ ਹਾਂ। ਨਿਊਜ਼ ਡੈਸਕ ਤੋਂ ਦੀਕਸ਼ਾ ਦੇ ਨਾਲ ਬਿਊਰੋ ਵੌਇਸ ਆਫ ਪੰਜਾਬ ਅੰਮ੍ਰਿਤਸਰ।